ਕੀ ਵੱਧਦੀ ਉਮਰ ਦੇ ਕਰਕੇ ਤੁਹਾਨੂੰ ਆ ਰਹੀ ਹੈ ਸੁਣਨ ਵਿੱਚ ਦਿੱਕਤ, ਜਾਂ ਫਿਰ ਕਿਸੇ ਹਾਦਸੇ ਦੇ ਕਰਕੇ, ਜਾਂ ਫਿਰ ਜੈਨੇਟਿਕ ਇਸ਼ੂਜ਼ ਦੇ ਕਰਕੇ ਤੁਹਾਨੂੰ ਆ ਰਹੀ ਹੈ ਸੁਣਨ ਵਿੱਚ ਦਿੱਕਤ ਤੇ ਨਾਲ ਹੀਅਰਿੰਗ ਲਾਸ ਤੁਹਾਡਾ ਵੱਧ ਰਿਹਾ ਹੈ, ਤੇ ਅਸੀਂ ਲੈ ਕੇ ਆਏ ਹਾਂ 3 ਦਿਨ ਵਾਸਤੇ ਬਿਲਕੁਲ ਫ੍ਰੀ ਮੈਡੀਕਲ ਕੈਂਪ ਹੁਸ਼ਿਆਰਪੁਰ ਦੇ ਵਿੱਚ 16, 17 ਤੇ 18 ਤਰੀਕ ਤੱਕ, ਵੀਰਵਾਰ ਤੋਂ ਸ਼ਨੀਵਾਰ ਤੱਕ, ਹੁਸ਼ਿਆਰਪੁਰ ਵਿੱਚ ਸਿਵਲ ਹਸਪਤਾਲ ਰੋਡ ਪ੍ਰਭਾਤ ਚੌਂਕ, ਐਂਪਲੀਫੋਨ। ਫ੍ਰੀ ਹੀਅਰਿੰਗ ਟ੍ਰਾਇਲ ਹੋਣਗੇ ਤੇ ਜਿਨ੍ਹਾਂ ਨੂੰ ਵੀ ਸੁਣਨ ਵਿੱਚ ਦਿੱਕਤ ਆ ਰਹੀ ਹੈ ਉਹ ਜਲਦੀ ਪਹੁੰਚੋ। कांटेक्ट वास्ते मैं नंबर नीचे शेयर कर देना है, अपनी अपॉइंटमेंट बुक करो। याद रखना 16, 17, 18 मई।